ਲੋਂਗ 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 ਲੋਂਗ। ਇਹਨੂੰ ਕੀ ਹੋ ਗਿਆ? ਬੇਬੇ ਨੂੰ ਕਿਤੇ ਮਿਰਗੀ ਤੇ ਨਹੀਂ ਆ ਗਈ? ਮੈਂ ਤਾਂ ਜੁੱਤੀ ਵੀ ਨਹੀਂ ਪਾਈ। ਮਿਰਚਾਂ ਲਿਆਉਣਾ ਮਿਰਚਾਂ। ਬੱਲੇ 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 ਬੱਲੇ। ਅੱਜ ਤਾਂ ਲਵਾਤੀਆਂ ਲੋਟਣੀਆਂ। ਹੁਣ ਕਾਇਮ ਆ? ਮੈਂ ਤਾਂ ਸੂਤਾ ਹੁਣ ਨਾ ਦਾਦੇ ਮੰਗਾਉਣੇ ਤੈ ਮੈਨੂੰ ਕੀ ਕਰਤਾ ਤੀ? ਹੁਣ ਬੇਬੇ ਮੈਂ ਤਾਂ ਕਿਹਾ ਕਿਤੇ ਮਿਰਗੀ ਆ ਗਈ। ਮੈਂ ਤਾਂ ਮਿਰਚਾਂ ਸੰਘਾਈਆਂ ਸੀ ਮਿਰਚਾਂ। ਨਾ ਨਾ ਬਵਲਿਆ ਮੈਂ ਤਾਂ ਜੋਗਾ ਕਰਦੀ ਤੀ। ਲੈ ਬੇਬੇ ਜੇ ਤੂੰ ਜੋਗਾ ਕਰ ਲੈ ਤੇ ਬਾਪੂ ਵਿਚਾਰਾ ਕਿੱਥੇ ਜਾਊਗਾ? ਟਾਈਮ ਤੇਰਾ ਦੇ ਬਾਪ ਦੇ ਦਿਮਾਗ ਨਾਲ ਦੇ ਆ ਵੇ ਬਵਲਿਆ ਬਾਜਾ। ਉਹ ਜੋਗਾ ਨਹੀਂ ਕਹਿੰਦੀ ਮੈਂ, ਇਹ ਜਿਹੜੀ ਕਸਰ ਕਰਦੇ ਹੁੰਦੇ ਨੇ ਭਲਵਾਨ। ਹਾਂ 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 ਕਸਰ ਤੋਂ ਕਸਰ ਡੋਲੇ ਤਾਂ ਬਣੇ ਨਹੀਂ ਨਾ। ਮੈਨੂੰ ਐਂ ਦੱਸ ਤੂੰ ਦਾਦੇ ਮੰਗਾਉਣੇ ਆ, ਤੂੰ ਸਵੇਰ ਦਾ ਕਿੱਥੇ ਉੱਜੜਿਆ ਸੀ ਤੂੰ? ਮੈਂ ਲੈ ਤੈਨੂੰ ਬਾਪੂ ਨਹੀਂ ਦੱਸਿਆ ਕੀ ਮੈਂ ਕਲਾਕਾਰ ਬਣ ਗਿਆ? ਕਲਾਕਾਰ ਤੂੰ ਕਲਾ ਨੂੰ ਰਹਿਣ ਦੇ, ਕੱਲੀ ਕਾਰ ਬਣ ਜਾ, ਸਾਰਾ ਟੱਬਰ ਝੂਟੇ ਲਿਆ ਕਰੂ ਐ। ਓ ਬੇਬੇ ਬ੍ਰੇਕਾਂ ਬ੍ਰੇਕਾਂ। ਕਾਰ ਨਹੀਂ ਕਲਾਕਾਰ ਜਾਨੇ ਗਾਇਕ ਗਾਇਕ। ਤੁੰਬਲਮ ਬਲਮ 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 ਬਲਮ। ਬੇ ਤੈਨੂੰ ਰੱਬ ਨੇ ਚੰਗਾ ਭਲਾ ਬੰਦਾ ਬਣਾਇਆ, ਤੂੰ ਬੰਦਾ ਬਣ ਕੇ ਰਹਿ। ਤੈਂ ਕੀ ਲੈਣਾ ਗਾਇਕ ਬਣ ਕੇ? ਓਹੋ ਬੇਬੇ ਗਾਇਕ ਵੀ ਤਾਂ ਬੰਦੇ ਹੀ ਹੁੰਦੇ ਆ, ਜਿਹੜੇ ਉਹ ਗਾਉਂਦੇ ਹੁੰਦੇ। ਅੱਛਾ ਸਮਝ ਗਈ ਮੈਂ, ਗਾਉਣ ਵਾਲਾ ਬਣਨਾ ਤਾਂ। ਮੈਂ ਨਾ ਉਸਤਾਦ ਤੋਂ ਅੱਜ ਬੇਬੇ ਸਿੱਖ ਕੇ ਆਇਆ। ਉਸਤਾਦ ਤੋਂ ਸੁਣਾਵਾਂ? ਹੱਸਣਾ ਪੁੱਤ। ਲੱਗਦਾ ਬੇਬੇ ਗਵਾਂਢੀਆਂ ਨੂੰ ਦੱਸਣ ਗਈ ਆ ਸਾਡਾ ਮੁੰਡਾ ਗਾਇਕ ਬਣ ਗਿਆ, ਬੜਾ ਸੋਹਣਾ ਗਾਉਂਦਾ। ਆਪਾਂ ਵੀ ਚੱਲਦੇ ਪਿੱਦੀ ਕੋਲ ਦੱਸਣ।